पंजाबी एकता चैनल देख रहे सारे दर्शकों नूं प्यार भरी सति श्री अकाल। आदि वड्डियां खबरां, सीएम भगवंत मान ने खुली बहस बारे करता नवां ऐलान, 1 नवंबर नूं होवेगा वड्डा धमाका। कैबिनेट मंत्री गुरमीत सिंह मीतहेयर दे विआह बारे वड्डी खबर, मीतहेयर दी होण वाली पत्नी दी तस्वीर आई सामने। मोहाली पुलिस ने अकाली लीडर बंटी रमाणा नूं कीता गिरफ्तार, चंडीगढ़ च कीती कार्रवाई। अज बंद रहणगे स्कूल कॉलेज, पंजाब सरकार ने सरकारी छुट्टी दा कीता ऐलान। भगवंत मान नाल बहस करन तों पहलां सुनील जाखड़ ने करता नवां ऐलान, पंजाब दे लोकां तों मंगे सुझाव। पीएम मोदी ने दिते श्री हरिमंदर साहिब दे मॉडल दी नीलामी ते भड़के सुखबीर बादल, कहा नहीं संभाल सकदे तां वापस कर दिओ। टमाटर तों बाद हुण प्याज होया बेकाबू, हफ्ते विच 50% वधियां कीमतां। लुधियाणा विखे 1 नवंबर नूं होण वाली डिबेट नूं लैके मुख्यमंत्री भगवंत मान दा वड्डा बयान सामने आया है। मुख्यमंत्री भगवंत मान ने पंजाबियों नूं वी खुल्ला सद्दा दित्ता है। मुख्यमंत्री भगवंत मान ने कहा कि लुधियाणा विखे 1 नवंबर नूं होण वाली डिबेट दा नाम होवेगा मैं पंजाब बोलदा हाँ। दोपहर 12 बजे पंजाब दी मुख सियासी धिरां जो हुण तक सत्ता विच रहियां हन अपना पक्ष रखणगियां। हरेक पार्टी नूं 30 मिंट दा समां मिलेगा। प्रोफेसर निर्मल जोड़ा जी मंच संचालन करनगे। पंजाबियों नूं खुल्ला सद्दा, पंजाब मंगदा जवाब। इह बहस तय समय मतलब कि 1 नवंबर नूं ही होवेगी। इह बहस पंजाब खेतीबाड़ी यूनिवर्सिटी दे डॉक्टर मनमोहन सिंह ऑडिटोरियम विच करवाउण दा फैसला कीता गया है। पंजाब सरकार वल्लों इस दी बुकिंग करवाई गई है। दस्सिया जा रहा है कि बहस दा समां 12 बजे के करीब रखा गया है। पंजाब के खेड मंत्री मीतहेयर जो कि जल्द अपने जीवन का नवा सफर शुरू करन जा रहे हैं। सूत्रों को मिली जानकारी अनुसार कैबिनेट मंत्री गुरमीत सिंह मीतहेयर के विआह की तरीक तय हो गई है। मीतहेयर की होने वाली पत्नी की पहली तस्वीर सामने आ चुकी है। मीतहेयर की मंगेतर का नाम डॉक्टर गुरवीन कौर है। मिली जानकारी अनुसार मीतहेयर नवंबर महीने के पहले हफ्ते विआह के बंधन में बंजन जा रहे हैं। हासिल जानकारी मुताबिक मीतहेयर का विआह 7 नवंबर को होगा। मंत्री गुरमीत सिंह मीतहेयर दी होने वाली पत्नी गुरबीन कौर पेशे तो डॉक्टर है। उन्हां दी मंगनी 29 अक्टूबर नूं मेरठ विच होवेगी। श्रोमणी अकाली दल दे सीनियर लीडर बंटी रोमाणा नूं हिरासत विच लाया गया है। उन्हां नूं मोहाली पुलिस ने चंडीगढ़ विच उन्हां दे घरों हिरासत विच लिया है। पुलिस मुताबिक फेक वीडियो शेयर करन मामले विच इह कार्रवाई कीती गई है। असल जानकारी मुताबिक अकाली दल दे आगू परमबंस सिंह बंटी रोमाणा नूं मोहाली दे साइबर सैल ने मुख्यमंत्री भगवंत मान अते दिल्ली दे मुख्यमंत्री अरविंद केजरीवाल नूं निशाना बणाउंदे होए इक वीडियो ट्वीट करन लई गिरफ्तार ਕੀਤਾ ਗਿਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਬੰਟੀ ਰੋਮਾਣਾ ਨੇ ਇੱਕ ਵੀਡੀਓ ਸਾਂਝੀ ਕੀਤੀ ਜਿਸ ਕਾਰਨ ਪੰਜਾਬ ਪੁਲਿਸ ਨੇ FIR ਦਰਜ ਕੀਤੀ ਹੈ ਤੇ ਬਾਅਦ ਵਿੱਚ ਉਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਬੰਟੀ ਰੋਮਾਣਾ ਨੂੰ Sector 3 ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਬੰਟੀ ਰੋਮਾਣਾ ਦੀ ਗ੍ਰਿਫਤਾਰੀ ਦੀ ਨਿਖੇਧੀ ਕੀਤੀ ਹੈ। ਸੁਖਬੀਰ ਬਾਦਲ ਨੇ ਇਸ ਨੂੰ ਸਿਆਸੀ ਬਦਲਾਖੋਰੀ ਕਰਾਰ ਦਿੱਤਾ ਹੈ। ਜਲੰਧਰ ਵਿੱਚ 27 ਅਕਤੂਬਰ ਯਾਨੀ ਅੱਜ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ। ਦਰਅਸਲ ਭਗਵਾਨ ਮਹਾਰਿਸ਼ੀ ਵਾਲਮੀਕਿ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਜਲੰਧਰ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸ਼ੋਭਾ ਯਾਤਰਾ ਨੂੰ ਧਿਆਨ ਵਿੱਚ ਰੱਖਦੇ ਹੋਏ ਜਲੰਧਰ ਦੇ ਡਿਪਟੀ ਕਮਿਸ਼ਨਰ ਨੇ 27 ਅਕਤੂਬਰ ਨੂੰ ਨਗਰ ਨਿਗਮ ਦੀ ਹੱਦ ਅੰਦਰ ਪੈਂਦੇ ਸਾਰੇ ਸਰਕਾਰੀ ਅਤੇ ਨਿੱਜੀ ਸਕੂਲਾਂ ਵਿੱਚ ਛੁੱਟੀ ਦਾ ਐਲਾਨ ਕੀਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਨਾਲ ਬਹਿਸ ਕਰਨ ਤੋਂ ਪਹਿਲਾਂ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਵੱਡਾ ਐਲਾਨ ਕੀਤਾ ਹੈ। ਸੁਨੀਲ ਜਾਖੜ ਨੇ 1 ਨਵੰਬਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਸੱਦੀ ਗਈ ਡਿਬੇਟ ਬਾਰੇ ਚਰਚਾ ਕਰਦਿਆਂ 1 ਨੰਬਰ ਜਾਰੀ ਕੀਤਾ ਹੈ। ਉਹਨਾਂ ਨੇ ਨੰਬਰ ਜਾਰੀ ਕਰਕੇ ਲੋਕਾਂ ਨੂੰ ਇਸ ਡਿਬੇਟ ਵਿੱਚ ਚੁੱਕੇ ਜਾਣ ਵਾਲੇ ਮੁੱਦਿਆਂ ਬਾਰੇ ਸੁਝਾਅ ਭੇਜਣ ਲਈ ਕਿਹਾ ਤਾਂ ਜੋ ਉਹ ਇਹਨਾਂ ਮੁੱਦਿਆਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਸਾਹਮਣੇ ਰੱਖ ਸਕਣ। ਜਾਖੜ ਨੇ ਕਿਹਾ ਕਿ ਉਹਨਾਂ ਵੱਲੋਂ ਇਸ ਡਿਬੇਟ ਵਿੱਚ ਪੰਜਾਬ ਦੇ ਪਾਣੀ, ਕਿਸਾਨਾਂ, ਨਸ਼ਿਆਂ ਕਾਰਨ ਰੁਲ ਰਹੀ ਜਵਾਨੀ, ਪੰਜਾਬ ਸਿਰ ਚੜ੍ਹੇ ਕਰਜ਼ੇ, ਗੈਂਗਸਟਰ ਕਲਚਰ ਆਦਿ ਮੁੱਦੇ ਇਸ ਓਪਨ ਡਿਬੇਟ ਵਿੱਚ ਚੁੱਕੇ ਜਾਣਗੇ। ਨਾਲ ਹੀ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੇ ਇਲਾਕੇ ਵਿੱਚ ਰੇਤ ਦੇ ਮੌਜੂਦਾ ਰੇਟ ਉਹਨਾਂ ਨੂੰ ਭੇਜੇ ਜਾਣ ਤਾਂ ਜੋ ਉਹ ਇਹ ਦੇਖ ਸਕਣ ਕਿ ਕੁਝ ਸਮਾਂ ਪਹਿਲਾਂ ਜੋ ਮੁੱਖ ਮੰਤਰੀ ਕਹਿ ਰਹੇ ਸਨ ਕਿ ਰੇਤ ਹੁਣ 5 ਤੋਂ 5.50 ਰੁਪਏ ਪ੍ਰਤੀ ਵਰਗ ਫੁੱਟ ਦੇ ਹਿਸਾਬ ਨਾਲ ਮਿਲੇਗੀ, ਕਿੰਨੇ ਕੁ ਲੋਕਾਂ ਨੂੰ ਇਹ ਇਸ ਰੇਟ ਤੇ ਮਿਲ ਰਹੀ ਹੈ। ਇਸ ਬਾਰੇ ਉਹਨਾਂ ਨੇ ਮੁੱਖ ਮੰਤਰੀ ਨੂੰ ਕਿਹਾ ਕਿ ਉਹ ਪੂਰੀ ਤਿਆਰੀ ਕਰਕੇ ਆਉਣ ਅਤੇ ਸਬੂਤ ਨਾਲ ਲੈ ਕੇ ਆਉਣ। ਕੇਂਦਰ ਸਰਕਾਰ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵੱਖ ਵੱਖ ਮੌਕਿਆਂ ਤੇ ਮਿਲੇ ਤੋਹਫ਼ਿਆਂ ਤੇ ਯਾਦਗਾਰੀ ਚਿੰਨ੍ਹਾਂ ਦੀ ਈ ਨਿਲਾਮੀ ਦਾ ਐਲਾਨ ਕੀਤਾ ਹੈ। ਇਸ ਤਹਿਤ ਸ਼੍ਰੋਮਣੀ ਕਮੇਟੀ ਵੱਲੋਂ ਪ੍ਰਧਾਨ ਮੰਤਰੀ ਨੂੰ ਭੇਟ ਕੀਤੇ ਸ੍ਰੀ ਹਰਿਮੰਦਰ ਸਾਹਿਬ ਦੇ ਮਾਡਲ ਦੀ ਵੀ ਈ ਨਿਲਾਮੀ ਕੀਤੀ ਜਾ ਰਹੀ ਹੈ। ਇਸ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਸਖ਼ਤ ਇਤਰਾਜ਼ ਪ੍ਰਗਟਾਇਆ ਹੈ। ਸੁਖਬੀਰ ਸਿੰਘ ਬਾਦਲ ਨੇ ਟਵਿੱਟਰ ਹੈਂਡਲ ਤੇ ਲਿਖਿਆ ਕਿ ਮੈਨੂੰ ਇਹ ਜਾਣ ਕੇ ਬਹੁਤ ਦੁੱਖ ਹੋਇਆ ਹੈ ਕਿ ਸਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੇਸ਼ ਕੀਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪਾਵਨ ਮਾਡਲ ਨੂੰ ਨਿਲਾਮੀ ਰਾਹੀਂ ਵੇਚਣ ਜਾ ਰਹੀ ਹੈ। ਇਹ ਮਾਡਲ
ਅਕਾਲ ਪੁਰਖ ਅਤੇ ਗੁਰੂ ਸਾਹਿਬਾਨ ਦੀ ਬਖਸ਼ਿਸ਼ ਅਤੇ ਬਖਸ਼ਿਸ਼ ਦੇ ਪਵਿੱਤਰ ਚਿੰਨ ਵਜੋਂ ਤੋਹਫੇ ਵਜੋਂ ਦਿੱਤਾ ਗਿਆ ਸੀ ਅਤੇ ਇਸ ਨੂੰ ਨਿਲਾਮ ਕਰਨਾ ਇਸ ਦਾ ਘੋਰ ਨਿਰਾਦਰ ਹੋਵੇਗਾ। ਸੁਖਵੀਰ ਬਾਦਲ ਨੇ ਆਪਣੇ ਟਵਿੱਟਰ ਹੈਂਡਲ ਤੇ ਲਿਖਿਆ ਕਿ ਮੈਨੂੰ ਇਹ ਜਾਣ ਕੇ ਬਹੁਤ ਦੁੱਖ ਹੋਇਆ ਕਿ ਸਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੇਸ਼ ਕੀਤੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਪਾਵਨ ਮਾਡਲ ਨੂੰ ਨਿਲਾਮੀ ਰਾਹੀਂ ਵੇਚਣ ਜਾ ਰਹੀ ਹੈ। ਇਹ ਮਾਡਲ ਅਕਾਲ ਪੁਰਖ ਅਤੇ ਗੁਰੂ ਸਾਹਿਬਾਨ ਦੀ ਬਖਸ਼ਿਸ਼ ਅਤੇ ਬਖਸ਼ਿਸ਼ ਦੇ ਪਵਿੱਤਰ ਚਿੰਨ ਵਜੋਂ ਤੋਹਫੇ ਵਜੋਂ ਦਿੱਤਾ ਗਿਆ ਸੀ ਅਤੇ ਇਸ ਨੂੰ ਨਿਲਾਮ ਕਰਨਾ ਇਸ ਦਾ ਘੋਰ ਨਿਰਾਦਰ ਹੋਵੇਗਾ। ਇਸ ਨਾਲ ਸਿੱਖ ਕੌਮ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੇਗੀ। ਉਹਨਾਂ ਨੇ ਲਿਖਿਆ ਕਿ ਮੈਂ ਪ੍ਰਧਾਨ ਮੰਤਰੀ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਕਿ ਇਸ ਨਿਲਾਮੀ ਨੂੰ ਤੁਰੰਤ ਰੋਕਿਆ ਜਾਵੇ। ਜੇਕਰ ਸਰਕਾਰ ਇਸ ਪਵਿੱਤਰ ਅਤੇ ਅਨਮੋਲ ਦਾਤ ਨੂੰ ਸੰਭਾਲਣ ਵਿੱਚ ਅਸਮਰਥ ਮਹਿਸੂਸ ਕਰਦੀ ਹੈ ਤਾਂ ਕਿਰਪਾ ਕਰਕੇ ਇਸ ਨੂੰ ਵਾਪਸ ਸ਼੍ਰੋਮਣੀ ਕਮੇਟੀ ਨੂੰ ਸੌਂਪਣ ਦੀ ਕਿਰਪਾਲਤਾ ਕਰੋ। ਟਮਾਟਰ ਤੋਂ ਬਾਅਦ ਹੁਣ ਪਿਆਜ਼ ਦੀ ਕੀਮਤ ਲੋਕਾਂ ਦੀ ਅੱਖਾਂ ਵਿੱਚੋਂ ਹੰਝੂ ਲਿਆ ਰਹੀ ਹੈ। ਰਾਜਧਾਨੀ ਦਿੱਲੀ ਦੇ ਪ੍ਰਚੂਨ ਬਾਜ਼ਾਰ ਵਿੱਚ ਪਿਆਜ਼ 50 ਤੋਂ 60 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਮਿਲ ਰਿਹਾ, ਜਦਕਿ ਇੱਕ ਹਫ਼ਤਾ ਪਹਿਲਾਂ ਪਿਆਜ਼ 30 ਤੋਂ 40 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਉਪਲਬਧ ਸੀ। ਇੱਕ ਹਫ਼ਤੇ 'ਚ ਪਿਆਜ਼ 50% ਮਹਿੰਗਾ ਹੋ ਗਿਆ ਹੈ। ਇਸ ਦੇ ਨਾਲ ਹੀ ਦਸੰਬਰ ਵਿੱਚ ਨਵੀਂ ਫਸਲ ਆਉਣ ਤੋਂ ਪਹਿਲਾਂ ਮਹਿੰਗੇ ਪਿਆਜ਼ ਤੋਂ ਰਾਹਤ ਮਿਲਣ ਦੀ ਕੋਈ ਸੰਭਾਵਨਾ ਨਹੀਂ ਜਾਪਦੀ। ਪਿਆਜ਼ ਦੀਆਂ ਕੀਮਤਾਂ ਵਾਧੇ ਦਾ ਸਿਲਸਿਲਾ ਅਗਲੇ ਕੁਝ ਦਿਨਾਂ ਤੱਕ ਜਾਰੀ ਰਹਿ ਸਕਦਾ ਹੈ। ਇੱਕ ਸਪੀਕਰ ਹੁੰਦਾ ਸਭ ਦਾ ਸਾਂਝਾ, ਸਭ ਦਾ ਸਾਂਝਾ ਹੁੰਦਾ, ਸੋ ਰਾਜਨੀਤਿਕ ਜਿਹੜਾ ਕੋਈ ਰਿਐਕਸ਼ਨ ਮੇਰਾ ਨਹੀਂ। ਲੇਕਿਨ ਹਾਂ, ਮੈਨੂੰ ਇਹ ਸਮਝ ਨਹੀਂ ਆਈ ਵੀ ਜਦੋਂ ਕੋਈ ਇਲੈਕਸ਼ਨ ਆਉਣ ਵਾਲੇ ਹੁੰਦੇ ਉਦੋਂ SYL ਜਾਗ ਪੈਂਦਾ, ਇਲੈਕਸ਼ਨ ਤੋਂ ਬਾਅਦ SYL ਸੌਂ ਜਾਂਦਾ। ਸੋ ਉਹ ਜੇ ਡਿਬੇਟ ਹੋਊਗੀ ਉਹਦੇ 'ਚ ਇਹਦਾ ਵੀ ਕੋਈ ਉੱਤਰ ਮਿਲੂਗਾ ਮੈਨੂੰ ਲੱਗਦਾ ਜੀ। ਮੇਰੇ ਧਿਆਨ 'ਚ ਨਹੀਂ ਹੈ ਕਿਹੜੀ ਗੱਲ ਜੀ। ਸਰ, ਇਸ ਤੋਂ ਇਲਾਵਾ ਪਰਾਲੀ ਨੂੰ ਲੈ ਕੇ ਵੀ ਲਗਾਤਾਰ NGT ਦੇ ਵੱਲੋਂ ਜਿਹੜਾ ਪੰਜਾਬ ਨੂੰ ਜਿਹੜਾ ਤਲਬ ਕਰਨ ਦੀ ਗੱਲ ਆ ਰਹੀ ਹੈ ਕਿ ਇਸ ਤੋਂ ਇਲਾਵਾ ਜਿਹੜੇ ਦਿੱਲੀ ਦੇ ਮੰਤਰੀ ਹੈਗੇ ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਦੇ ਅੰਕੜੇ ਚੈੱਕ ਕਰਵਾਵਾਂਗੇ। ਦੇਖੋ, ਅੰਕੜੇ ਵੀ ਚੈੱਕ ਹੋਣੇ ਚਾਹੀਦੇ ਆ, ਕੋਈ ਮਾੜੀ ਗੱਲ ਨਹੀਂ ਹੈ। ਪਰ ਹਜੇ ਤਾਂ ਇੱਥੇ ਪੰਜਾਬ 'ਚ ਅੱਗ ਲੱਗੀ ਨਹੀਂ ਤੇ ਉੱਥੇ ਧੂੰਆਂ ਕਿਉਂ ਪਹੁੰਚ ਗਿਆ? ਸਰ, ਕੇਸਿਸ ਸਰ ਆ ਰਹੇ ਨੇ ਪਰਾਲੀ ਦੇ ਜਲਾਣ ਨੂੰ, ਸਰ ਕੇਸਿਸ ਫੇਰ ਤੋਂ ਆ ਰਹੇ ਨੇ ਪੂਰੇ ਪੰਜਾਬ ਦੇ, ਸੰਗਰੂਰ ਪਟਿਆਲਾ ਦੇ ਜ਼ਿਆਦਾ ਆ ਰਹੇ, ਤਰਨ ਤਰਨ ਨਹੀਂ, ਹਲੇ ਹਲੇ ਕੋਈ ਉਸ ਤਰ੍ਹਾਂ ਦੀ ਕੋਈ ਐਡਾ ਨਹੀਂ ਹੋਇਆ। ਔਰ ਮੈਨੇਜਮੈਂਟ ਵੀ ਕਾਫੀ ਹੋ ਰਹੀ ਹੈ, ਕਾਫੀ ਸਾਰੇ ਯੂਨਿਟ ਲੱਗ ਗਏ ਜਿਹਨੇ ਪਰਾਲੀ ਤੋਂ ਬਿਜਲੀ ਬਣਨ ਵਾਲੇ। ਸੋ ਬਾਕੀ ਪੰਜਾਬੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤਾ ਮਹੱਤ ਇਹਦੇ ਇਸ ਹੁਕਮ 'ਤੇ ਚੱਲਦੇ ਆ। ਸੋ ਕਿਤੇ ਨਾ ਕਿਤੇ ਪਿੱਛੇ ਕੁਤਾਹੀਆਂ ਹੋ ਗਈਆਂ, ਅੱਗੇ ਨਹੀਂ ਹੋਣਗੀਆਂ। ਸਰ, ਅੱਜ ਲੁਧਿਆਣਾ ਪਹੁੰਚੋ, ਸਰ ਕੀ ਮੁੱਖ ਅਸਰ ਵਜ੍ਹਾ? ਅੱਜ ਸਾਡੀ ਜਿਹੜੀ ਬੁੱਢਾ ਦਰਿਆ ਵਾਲੀ ਜਿਹੜੀ ਕਮੇਟੀ ਹੈ ਵਿਧਾਨ ਸਭਾ ਦੀ, ਉਹਦੀ ਇੱਥੇ ਇੱਕ ਮੀਟਿੰਗ ਸੀ। ਔਰ ਬੁੱਢੇ ਦਰਿਆ ਨੂੰ ਮੁੜ ਤੋਂ ਕਿਵੇਂ ਉਹਦੇ ਵਿੱਚ ਜੀਵਨ ਲੈ ਕੇ ਆਉਣਾ, ਉਹਦੇ ਬਾਰੇ ਵਿਚਾਰ ਵਟਾਂਦਰੇ ਹੁੰਦੇ ਰਹਿੰਦੇ ਆ। ਇਹ ਵਿਧਾਨ ਸਭਾ ਵੱਲੋਂ ਬਣਾਈ ਗਈ ਕਮੇਟੀ ਆ। ਸੋ ਅੱਗੇ ਕਿਸ ਤਰ੍ਹਾਂ ਕਰਨਾ ਉਹਦੀ ਰਣਨੀਤੀ ਲਈ ਅਜੇ। ਸਰ, ਪਹਿਲੀਆਂ ਸਰਕਾਰਾਂ ਵੱਲੋਂ ਵੀ ਕਰੋੜਾਂ ਦੇ ਹਿਸਾਬ ਨਾਲ ਖਰਚ ਕੀਤਾ ਗਿਆ ਸੀਗਾ, ਪਰ ਸਰ ਹੱਲ ਨਹੀਂ ਹੋਇਆ ਸਰ ਬੁੱਢੇ ਨਾਲ। ਲੱਗਦਾ ਕਿ ਹੁਣ ਹੋ ਸਕਦਾ ਕੁਛ? ਮੈਂ ਤਾਂ ਪੂਰਾ ਆਸਮਾਨਾਂ, ਕਿਉਂਕਿ ਬਾਬਾ ਜੀ ਦੇ ਚਰਨ ਜਿੱਥੇ ਪੈ ਜਾਂਦੇ ਆ ਨਾ, ਬਾਬਾ ਸੀਚੇਵਾਲ ਜੀ ਦੇ, ਉੱਥੇ ਜਨ ਕਲਿਆਣ ਕੁਦਰਤ ਦੀ ਸੇਵਾ ਆਪਣੇ ਆਪ ਹੋਣੀ ਸ਼ੁਰੂ ਹੋ ਜਾਂਦੀ ਹੈ। ਇੱਥੇ ਅਕਾਲ ਪੁਰਖ ਸਾਡੇ ਨਾਲ ਹੈ ਜੀ, ਉਮੀਦ ਕਰੇਗਾ ਜੀ। ਥੈਂਕ ਯੂ। ਇਹ ਲਗਾਤਾਰ ਆ ਰਿਹਾ ਕਿ ਜਿਹੜੀ DAP ਦੀ ਖਾਦ ਬਹੁਤ ਘੱਟ ਹੈਗੀ ਹੈ, ਤਾਂ ਕਿਸ ਤਰੀਕੇ ਦੇ ਨਾਲ ਸਰਕਾਰ ਯਤਨ ਕਰ ਰਹੀ ਹੈ ਕਿ ਕਿਸਾਨਾਂ ਨੂੰ ਜਿਹੜੀ DAP ਦੀ ਖਾਦ ਆ ਉਹ ਮੁਹੱਈਆ? ਇਹਦੇ ਬਾਰੇ ਸੰਬੰਧਿਤ ਮਹਿਕਮਾ ਹੀ ਜ਼ਿਆਦਾ ਦੇ ਸਕਦਾ। ਹਾਂ, ਮੈਂ ਆਪਣੇ ਹਲਕੇ ਲਈ, ਮੈਂ ਕੱਲ੍ਹ ਮੇਰੇ ਕੋਲ ਡਿਮਾਂਡ ਆਈ ਸੀ, ਮੈਂ ਸੰਬੰਧਿਤ ਅਫਸਰਾਂ ਨੂੰ ਕਹਿਤਾ। ਥੈਂਕ ਯੂ। 1 ਨਵੰਬਰ ਨੂੰ ਜਿਹੜੀ ਆ ਮਹਾਂ ਡਿਬੇਟ ਹੋਣ ਜਾ ਰਹੀ ਆ, ਉਸਦਾ ਜਿਹੜਾ ਨਾਮ ਵੀ ਰੱਖਿਆ ਗਿਆ, ਭਗਵੰਤ ਸਾਹਿਬ ਮਾਨ ਸਾਹਿਬ ਨੇ ਜਿਹੜੀ ਆ ਟਵੀਟ ਕੀਤਾ, ਕਿੱਦਾਂ? ਦੇਖੋ, ਇਹ ਮੈਂ ਤੁਹਾਨੂੰ ਸ਼ਾਇਦ ਪਹਿਲਾਂ ਵੀ ਕਹਿ ਚੁੱਕਿਆ ਵਾਂ, ਇਹਨਾਂ ਦੇ ਵਿੱਚ ਤੱਤ ਹੀ ਨਹੀਂ ਗਏ, ਜਵਾਬ ਨਹੀਂ ਦੇ ਸਕਦੇ। ਸਰਦਾਰ ਭਗਵੰਤ ਸਿੰਘ ਮਾਨ ਹੈ, ਜ਼ਮੀਨੀ ਲੈਵਲ ਤੇ ਜੁੜ ਕੇ ਕੰਮ ਕਰ ਰਹੇ ਆ, ਇਹਨਾਂ ਕੋਲ ਉਹਦੀ ਗੱਲ ਦਾ ਜਵਾਬ ਹੀ ਹੈ ਨਹੀਂ ਮੁੱਖ ਮੰਤਰੀ ਸਾਹਿਬ ਦਾ, ਕਿਉਂਕਿ ਉਹ ਪੰਜਾਬ ਦੇ ਲੋਕਾਂ ਦੀ ਇਸ ਟਾਈਮ ਨੁਮਾਇੰਦਗੀ ਕਰਦੇ ਹੋਏ ਜ਼ਮੀਨੀ ਲੈਵਲ ਤੋਂ ਉਹਨਾਂ ਨੂੰ ਪਤਾ ਵਾ ਵੀ ਕਿਹੜੇ ਬੰਦੇ ਦੀ ਕੀ ਪ੍ਰੋਬਲਮ ਆ, ਇਹਨਾਂ ਕੋਲ ਉਸ ਗੱਲ ਦਾ ਜਵਾਬ ਹੈ ਨਹੀਂ। ਨਾ ਇਹ ਵੋਟਾਂ ਲੈਣ ਤੋਂ ਬਾਅਦ ਬੰਦਿਆਂ 'ਚ ਗਏ, ਨਾ ਇਹ ਜ਼ਮੀਨ 'ਤੇ ਰਹੇ, ਇਹ ਤਾਂ ਹਵਾ 'ਚ ਹੀ ਰਹੇ ਆ ਜਿੰਨੀ ਦੇਰ ਇਹਨਾਂ ਨੇ ਰਾਜ ਕੀਤਾ ਵਾ। ਮੈਂ ਸ਼ਾਇਦ ਤੁਹਾਡੇ ਲਈ ਪਹਿਲਾਂ ਵੀ ਕਹਿ ਚੁੱਕਿਆ ਵਾਂ ਵੀ ਇਹਨਾਂ ਨੇ ਕਿਸੇ ਨੇ ਆ ਕੇ ਉਹਦੇ ਮੱਥੇ ਲੱਗ ਕੇ ਕੋਈ ਸਾਹਮਣਾ ਉਹਨਾਂ ਦੀ ਗੱਲ ਦਾ, ਨਾ ਇਹਨਾਂ ਕੋਲ ਪਹਿਲਾਂ ਵਾ, ਨਾ ਬਾਅਦ 'ਚ, ਨਾ ਇਹਨਾਂ ਕੋਲ ਹੋਣਾ ਵਾ। 5 ਸਾਲ ਬਾਅਦ ਵੀ ਇਹਨਾਂ ਤੋਂ ਜਵਾਬ ਨਹੀਂ ਦਿੱਤਾ। ਸੁਖਵੀਰ ਬਾਦਲ ਕਹਿ ਰਹੇ ਨੇ, ਉਹ ਕਹਿੰਦੇ ਵੀ ਜੇ ਕੇਜਰੀਵਾਲ ਜੀ ਆਣਗੇ ਮੈਂ ਤਾਂ ਬਹਿਸ ਕਰੂੰਗਾ, ਉਹ ਕਹਿੰਦੇ ਵੀ ਭਗਵੰਤ ਮਾਨ ਤਾਂ ਉਹਨਾਂ ਦੀ ਗੱਲਾਂ ਮੰਨਦੇ ਨੇ, ਦਿੱਲੀ ਦੇ ਇਸ਼ਾਰੇ ਤੇ ਚੱਲਦੇ ਨੇ, ਉਹ ਕਹਿੰਦੇ ਮੈਂ ਡਿਬੇਟ ਨਹੀਂ ਕਰਾਂਗਾ। ਦੇਖੋ ਜੇ ਉਹ ਚਲੋ ਮੰਨ ਲਿਆ ਉਹਨਾਂ ਦੀ ਗੱਲ ਤੇ ਹੀ ਆ ਜਾਂਦੇ ਆ, ਪੰਜਾਬ ਦੇ 3.5 ਕਰੋੜ ਲੋਕ ਜਿਨ੍ਹਾਂ ਨੇ 92 ਮੈਂਬਰ ਚੁਣੇ ਆ, ਇਹਦਾ ਮਤਲਬ ਸੁਖਵੀਰ ਬਾਦਲ ਉਹਨਾਂ ਨੂੰ
इथे पंजाबी नहीं समझदा जां पंजाब दे रहण वाले नहीं गए ओह उहनां लोकां ने चुणिया वा उस मुख्यमंत्री नूं इस करके ਉਹ ਪੰਜਾਬੀ ਦੀ ਕਹਾਵਤ ਆ ਨਾ ਆਟਾ ਗੁੰਦੀ ਹਿਲਦੀ ਕਿਉਂ ਆ ਸੁਖਬੀਰ ਬਾਦਲ ਨੂੰ ਕਹੋ ਵੀ ਉਹੋ ਜਿਹੀਆਂ ਕਹਾਵਤਾਂ ਨਾ ਪਾ ਨਾ ਤੇਰੀਆਂ ਕਹਾਵਤਾਂ ਪਹਿਲਾਂ ਲੋਕ ਸੁਣ ਚੁੱਕੇ ਹੋਏ ਆ ਆ ਕੇ ਗੱਲ ਦਾ ਜਵਾਬ ਗੱਲ ਨਾਲ ਦੇ ਲੱਗਦਾ ਅਕਾਲੀ ਦਲ ਭੱਜ ਰਿਹਾ ਡਿਬੇਟ ਤੋਂ ਅਰੇ ਭੱਜਣਾ ਆਉਣਾ ਹੀ ਆ ਜਦੋਂ ਕਿਸੇ ਦਾ ਕਿਸੇ ਗੱਲ ਦਾ ਜਵਾਬ ਨਾ ਦੇਣਾ ਆਉਂਦਾ ਹੋਵੇ ਤਾਂ ਫਿਰ ਭੱਜਦਾ ਹੀ ਆ ਬੰਦਾ ਉਹ ਕੀ ਕਰ ਸਕਦੇ ਆ ਨਾ ਉਹਨਾਂ ਕੋਲ ਕਿਸੇ ਗੱਲ ਦਾ ਜਵਾਬ ਆ ਨਾ ਉਹਨਾਂ ਨੇ ਕਿਸੇ ਦਾ ਕੋਈ ਸਵਾਰਿਆ ਹੋਵੇ ਪੰਜਾਬ ਦਾ ਜਾਂ ਪੰਜਾਬ ਦੇ ਲੋਕਾਂ ਦਾ ਸਰ ਆਉਣ ਮੈਦਾਨ ਚ ਮੁੱਦੇ ਕੀ ਰਹਿਣਗੇ ਸਰ ਮੁੱਦੇ ਮੈਦਾਨ ਚ ਉਹੀ ਆਉਂਦਾ ਹੁੰਦਾ ਜਿਹੜੇ ਬੰਦੇ ਦੇ ਕੋਲ ਕੋਈ ਡੋਲਿਆਂ ਚ ਜਾਨ ਹੋਵੇ ਨਾ ਉਹਨਾਂ ਦੇ ਡੋਲਿਆਂ ਚ ਜਾਨ ਆ ਨਾ ਉਹਨਾਂ ਕੋਲ ਕਿਸੇ ਗੱਲ ਦਾ ਜਵਾਬ ਆ ਇਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਪੰਜਾਬੀਆਂ ਦਾ ਇੱਕ ਅੱਜ ਮਾਨ ਬਣਿਆ ਹੋਇਆ ਵਾ ਔਰ ਮਾਨ ਬਣ ਕੇ ਕੰਮ ਕਰ ਰਿਹਾ ਇਸ ਕਰਕੇ ਇਹਨਾਂ ਦੀਆਂ ਪੰਜਾਬੀ ਚ ਜਿਵੇਂ ਕਹਿੰਦੇ ਨਾ ਲੱਤਾਂ ਨੀ ਭਾਰ ਚੱਲਦੀਆਂ ਇਹਨਾਂ ਦੀਆਂ ਲੱਤਾਂ ਨੀ ਭਾਰ ਚੱਲਦੀਆਂ ਦੇਖੋ ਮੁੱਦੇ ਜਿਹੜੇ ਆ ਪੰਜਾਬ ਦੇ ਲੋਕਾਂ ਦਾ ਜੋ ਇਹਨਾਂ ਨੇ 10 ਸਾਲ ਅਕਾਲੀ ਭਾਜਪਾ ਰਾਜ ਕਰਕੇ ਗਈ ਆ ਉਦੋਂ ਬਾਅਦ 5 ਸਾਲ ਕਾਂਗਰਸ ਕਰਕੇ ਗਈ ਆ 17 ਮਹੀਨਿਆਂ ਦੀ ਕਾਰਜਕਾਰੀ ਤੇ ਇਹਨਾਂ ਦੇ 15 ਸਾਲ ਦੇ ਕੰਮਾਂ ਦਾ ਲੇਖਾ ਜੋਖਾ ਹੋ ਜਾਣਾ ਤੁਹਾਡੀ ਹਾਜ਼ਰੀ ਦੇ ਵਿਚ ਉਹ ਲੇਖੇ ਜੋਖੇ ਦਾ ਜਵਾਬ ਹੈ ਨੀ ਇਹਨਾਂ ਕੋਲ ਉਹ 15 ਸਾਲ ਦੇ ਜਿਹੜੇ ਇਹ ਆਪਣੇ ਆਪ ਨੂੰ ਵਿਕਾਸ ਪੁਰਸ਼ ਕਹਾਉਂਦੇ ਸੀ ਨਾ ਲੋਕਾਂ ਦੇ ਹੱਕ ਖੋ ਖੋ ਕੇ ਕਿਸੇ ਦਾ ਧੰਦਾ ਖੋਲਿਆ ਕਿਸੇ ਢਾਬੇ ਵਾਲੇ ਦਾ ਧੰਦਾ ਖੋਲਿਆ ਇਸ ਕਰਕੇ ਇਹਨਾਂ ਲੋਕਾਂ ਕੋਲ ਜਵਾਬ ਹੈ ਨੀ ਉਹ 17 ਮਹੀਨਿਆਂ ਦਾ ਜਵਾਬ ਦੇਣ ਨੂੰ ਫਿਰਦਾ ਇਹਨਾਂ ਦੇ 15 ਸਾਲਾਂ ਚ ਵਿਧਾਇਕ ਸਾਹਿਬ ਮਾਨ ਸਾਹਿਬ ਕਹਿੰਦੇ ਕਿ ਜੇਕਰ ਕੋਈ ਵੀ ਲੀਡਰ ਨਹੀਂ ਆਂਦਾ ਸੀ ਉਹਨਾਂ ਦੇ ਪੁਤਲੇ ਬਿਠਾਵਾਂਗੇ ਤੇ ਉਹਨਾਂ ਨੂੰ ਜਿਹੜਾ ਵੀ ਮਨਪਸੰਦ ਦਾ ਵਿਅੰਜਨ ਹੈ ਉਹ ਖਵਾਇਆ ਜਾਵੇਗਾ ਦੇਖੋ ਗੱਲ ਸੁਣੋ ਹੁਣ ਮੇਰੀ ਇਹ ਵੈਸੇ ਹੀ ਪਹਿਲਾਂ ਵੀ ਇਹ ਪੁਤਲੇ ਬਣ ਕੇ ਹੀ ਕੰਮ ਕਰਕੇ ਗਏ ਨੇ ਇੱਥੇ ਜਿਹੜੇ ਪਹਿਲਾਂ ਰਾਜ ਕਰਕੇ ਗਏ ਆ ਪੁਤਲੇ ਬਣਾ ਕੇ ਲੋਕਾਂ ਨੇ ਵੋਟਾਂ ਪਾਉਣੀਆਂ ਇਹਨਾਂ ਨੇ ਪੰਜਾਬ ਦੀ ਕੋਈ ਗੱਲ ਨਾ ਅੱਗੇ ਦਿੱਲੀ ਲੈ ਕੇ ਗਏ ਨਾ ਇੱਥੇ ਲੋਕਾਂ ਚ ਜ਼ਮੀਨੀ ਲੈਵਲ ਤੇ ਉਤਰੇ ਪੁਤਲੇ ਬਣ ਕੇ ਗਏ ਸੀ ਹੁਣ ਇਹਨਾਂ ਦੇ ਪੁਤਲੇ ਹੀ ਬਿਠਾਉਣੇ ਪੈਣੇ ਆ ਨਾਲ ਮਾਨ ਸਾਹਿਬ ਸਹੀ ਕਹਿ ਰਹੇ ਆ ਇਸ ਅੱਜ ਪੰਜਾਬ ਕਾਨੂੰਨ ਨਾਮ ਦੀ ਕੁਛ ਨਹੀਂ ਪੁਲਿਸ ਨਹੀਂ ਰਹੀ ਕਿਸ ਤਰੀਕੇ ਨਾਲ ਪੰਜਾਬ ਪੁਲਿਸ ਆਮ ਆਦਮੀ ਪਾਰਟੀ ਦੇ ਡਿਕਟੇਟਸ 'ਤੇ ਚੱਲ ਰਹੀ ਹੈ ਹੈਲੋ SP SSP ਸਾਹਿਬ ਮੈਂ ਮੀਟਿੰਗ ਨਹੀਂ ਆਫਿਸ ਕਦੋਂ ਇੱਥੇ ਆ ਜਾਓ ਇੱਥੇ ਆ ਜਾਓ ਮੈਂ ਮੀਟਿੰਗ ਨਹੀਂ ਆਫਿਸ ਆਈ ਐਮ ਹੇਅਰ ਓਨਲੀ ਵੀ ਓਨਲੀ ਓਕੇ ਆ ਰਹੇ ਅੱਜ ਭਗਵੰਤ ਮਾਨ ਸ਼ੋਅ ਕਰਨਾ ਚਾਹੁੰਦਾ ਹੈ ਕਿ ਮੇਰੇ ਖਿਲਾਫ ਕੋਈ ਬੋਲੂਗਾ ਮੈਂ ਪਰਚਾ ਦਊਂ ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਕੋਈ ਪਰਚੇ ਤੋਂ ਨਹੀਂ ਡਰਦੇ ਆਵਾਜ਼ ਲੋਕਾਂ ਦੀ ਬੰਦ ਨਹੀਂ ਕਰ ਸਕਦੇ ਜੇ ਤੁਸੀਂ ਆ ਪਰਚਾ ਦਿੱਤਾ ਮੇਰੇ ਕੋਲ 1000 ਕੰਪਲੇਂਟਸ ਹੈ ਤੁਹਾਡੇ ਖਿਲਾਫ ਜਿਹਦਾ ਤੁਸੀਂ ਮੌਕ ਕੀਤਾ ਤੁਹਾਡੀ ਪਾਰਟੀ ਨੇ ਜਾਲੀ ਵੀਡੀਓ ਪਾਏ ਹੈ ਪਰਚਾ ਉਹਦੇ 'ਤੇ ਹੋਣਾ ਚਾਹੀਦਾ ਜਦੋਂ ਪਰਚਾ ਤੁਹਾਡੇ 'ਤੇ ਤੁਹਾਨੂੰ ਤੁਹਾਡੇ ਦੇ ਖਿਲਾਫ ਕੋਈ ਬੋਲਦਾ ਫਿਰ ਪੀੜਾ ਆਉਂਦੀ ਹੈ ਜਿਹੜੀ ਵਿਚਾਰੀ ਇੱਕ ਟੀਚਰ ਜਿਹਨੇ ਸੁਸਾਈਡ ਕਰ ਦਿੱਤਾ ਮੰਤਰੀ ਦਾ ਨਾਂ ਲਿਖ ਕੇ ਸੁਸਾਈਡ ਕੀਤਾ ਅਤੇ ਮੰਤਰੀ ਦੇ ਖਿਲਾਫ ਅੱਜ 2 ਦਿਨ ਦਾ ਪਰਚਾ ਨਹੀਂ ਹੋਇਆ ਇੱਕ ਦੇਸ਼ ਦਾ ਕਾਨੂੰਨ ਹੈ ਸੁਸਾਈਡ ਨੋਟ ਉੱਤੇ ਕੋਈ ਪੁਲਿਸ ਵਾਲਾ ਰੋਕ ਨਹੀਂ ਸਕਦਾ ਪਰਚੇ ਦਾ ਇੱਥੇ ਸੁਸਾਈਡ ਨੋਟ ਵੇਰੀਫਾਈ ਕਰਕੇ ਤੁਹਾਡੀ ਪੁਲਿਸ ਦਵਾਈ ਫੱਡੀ ਹੈ ਕਿਉਂਕਿ ਉਹ ਮੰਤਰੀ ਹੈ ਕਿੰਨੀ ਦੇਰ ਤੁਸੀਂ ਆਪਣੇ ਬੰਦਿਆਂ ਨੂੰ ਬਚਾ ਲਓਗੇ ਕਾਨੂੰਨ ਹੀ ਹੁੰਦਾ ਜੇ ਸਾਨੂੰ ਹਾਈਕੋਰਟ ਜਾਣਾ ਪਏ ਕਿਤੇ ਵੀ ਜਾਣਾ ਪਏ ਜਾਵਾਂਗੇ ਪਰ ਇਹ ਜਿਹਾ ਤੁਸੀਂ ਧੱਕਾ ਜਿੰਨਾ ਕਰੋਗੇ ਧੱਕੇ ਤੋਂ ਨਾ ਅਕਾਲੀ ਦਲ ਡਰਿਆ ਨਾ ਡਰਨਾ ਤੋ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਮੁੱਖ ਮੰਤਰੀ ਜੀ ਆਹ ਜਿਹੜੀ ਕੁਰਸੀ ਹੈ ਆਹ ਜਨਤਾ ਨੇ ਤੁਹਾਨੂੰ ਬਿਠਾਇਆ ਆਹ ਜਨਤਾ ਲਾਉਣ 'ਤੇ ਵੀ ਤਿਆਰ ਹੋਈ ਬੈਠੀ ਹੈ ਜੋ ਜਨਤਾ ਨੇ ਲਾ ਲਿਆ ਨਾ ਜਿਹੜੇ ਪੁਲਿਸ ਵਾਲੇ ਅੱਜ ਤੁਹਾਨੂੰ ਸਲੂਟ ਮਾਰਦੇ ਆ ਉਹਨਾਂ ਨੇ ਘੜੀਸ ਕੇ ਤੁਹਾਨੂੰ ਅੰਦਰ ਥਾਣੇ 'ਚ ਲੈ ਕੇ ਜਾਣਾ ਸੀ ਸਟਾਫ ਜਿੰਨੇ ਤੁਸੀਂ ਲੋਕਾਂ ਨਾਲ ਤੁਸੀਂ ਝੂਠੇ ਕੇਸ ਪਾਏ ਹੈ ਲੋਕਾਂ ਨਾਲ ਧੱਕਾ ਕੀਤਾ ਮੇਰਾ ਜਿਹੜਾ ਓਬਜੈਕਸ਼ਨ ਹੈ ਹੀ ਇਜ਼ ਅ ਗਵਰਨਮੈਂਟ ਇੰਪਲੋਈ ਸਰਕਾਰ ਦੇ ਮੁਲਾਜ਼ਮ ਹੈ ਸਰਕਾਰ ਦੀ ਰਹਿਮੋ ਕਰਮ ਦੇ ਉੱਤੇ ਬੈਠੇ ਹੈ ਅਤੇ ਖਾਸ ਤੌਰ 'ਤੇ ਜਿਨ੍ਹਾਂ ਪ੍ਰੋਫੈਸਰ ਸਾਹਿਬ ਦਾ ਜ਼ਿਕਰ ਕੀਤਾ ਭਗਵੰਤ ਮਾਨ ਜੀ ਨੇ ਉਹਨਾਂ ਨੂੰ DSW ਭਗਵੰਤ ਮਾਨ ਜੀ ਦੀ ਸਰਕਾਰ ਬਣਨ ਦੇ ਬਾਅਦ ਪਹਿਲਾਂ ਜਿਹੜਾ ਉਹਨਾਂ ਨੇ ਸਮਝਿਆ ਵੀ ਐਗਰੀਕਲਚਰ ਯੂਨੀਵਰਸਿਟੀ ਦੇ ਅੰਦਰ
असी जिहड़ा बदलाव लैके आवांगे वो इन्हां दे थ्रू लैके आवांगे। उहदी आ जिहड़ी अपॉइंटमेंट पहली उत्थे अपॉइंटमेंट की गई DSW दे तौर पर इन्हां दी की गई प्रोफेसर साहब की 17 जनवरी 2023 नूं इन्हां दी अपॉइंटमेंट उत्थे हुई है सरकार की रहमो करम दे उत्ते। एक गल मैं जरूर कहूँगा भगवंत मान जी नूं भी यारां दे यार है भगवंत मान, यारी निभांदे बहुत है क्योंकि याराना ना बहुत पुराना है भगवंत मान जी का। आ देखो सर, आ भगवंत मान जी दे जिहड़े यार जिन्हों कहिंदे उस समय जिहड़ी छोटी उम्र की फोटो है, यारी तो कालजां च पैंदी है, बाद च तो दोस्त होंदे है, कोई मतलब ही होंदे है, कोई होर होंदे है, वह जिहड़ी है दोस्ती निभाई है। भगवंत मान जी इस गल नूं तगड़े है, दोस्त भी अच्छे होने हैं। प्रोफेसर साहब काबिल भी साहित्यकार ते नाटककार भी है, इस चे कोई दो राय नहीं, पर की वह निरपक्ष हो सकणगे? की वह निरपक्षता दी पंजाब दे लोक आ जिहड़े उत्थे पार्टिसिपेट करन आणगे? जे मैं तां पार्टिसिपेशन नूं जाणा ही जाणा, पर की मैं उहनां तों निरपक्षता दी उम्मीद रखां? जो बने DSW उत्थे जिहड़ा इहनां कोल स्टूडेंट वेलफेयर का डिपार्टमेंट इहनां नूं दित्ता गया है, वह तो भगवंत मान जी के रहमो करम ते है। भगवंत मान जी जिदन कहणगे इशारा हो गया भी ते, तो उत्थे जाके गां पिछा कीता ते अगे पासे कर देणगे। कई मंत्री उतारे गए हैं जिन्होंने कोई सवाल कर लिया भी नहीं, ऑफिसर चेंज किए गए हैं जिन्होंने कहा भी असी एडवर्टीजमेंट के 30 करोड़ रुपये नहीं सेंक्शन करने, अफसर IAS हटाते, मिनिस्टर हटाते, जिन्होंने कोई पॉलिसी सीगी लैंड यूज पॉलिसी चेंज करने वास्ते, साढ़े एक बड़े काबिल मिनिस्टर है उन्होंने उतों चक के जोड़ा डिपार्टमेंट है अर्बन बॉडी वाला वो जोड़ा चक के उतों पासे करता। सो की प्रोफेसर साहब निरपक्ष रहेंगे?